ਗਰੰਟੀ ਕੀ ਆ ਬੋਲੇ ਗਰੰਟੀ ਫੁੱਲਾ ਵੀਰੇ ਫੁੱਲਾ ਬਸ ਹਾਂ ਹਾਂ ਗਰੰਟੀ ਗਰੁੰਟੀ ਤਾਂ ਫੇਰ ਹੀ ਵੇਚਣੇ ਨਾ ਆਪਾਂ ਹੋਰ ਠੀਕ ਤਾਂ ਕੰਮ ਕਰਨਾ ਗਾ ਹੀ ਨਹੀਂ ਹੈਗਾ ਬਸ ਹਾਂ ਹੁਣ ਸਾਨੂੰ ਲੰਬਾ ਨਾ ਆਵੇ ਲੰਬਾ ਨਹੀਂ ਆਉਂਦਾ ਜੀ ਤੇ ਤੇਲ ਖਰਚਾ ਇਹਦਾ ਕਿੰਨਾ ਕੁ ਹੈਗਾ ਨਹੀਂ ਤਾਂ ਇੱਥੇ ਬਹੁਤ ਖਰਚਾ ਘੱਟ ਹੈ ਪਲਟੀਨੇ ਵਾਲਾ ਕੰਮ ਹਾਂ ਪਲਟੀਨੇ ਵਾਲਾ ਕੰਮ ਇਹਦਾ ਪਾ ਕੇ ਬੋਲੇ ਨਾ ਜਿਵੇਂ ਕਿ ਹਾਂ ਜੀ ਹਾਂ ਜੀ ਹਾਂ ਬਹੁਤ ਵਧੀਆ 1,60,000 ਰੁਪਇਆ ਰੇਟ ਮੰਗਿਆ ਬਾਕੀ ਜੇ ਲੈ ਗਏ ਨਾ ਕਹੋਗੇ ਯਾਦ ਰੱਖੋਗੇ ਬਾਈ ਪ੍ਰਧਾਨ ਨੂੰ ਵੀ ਕਿ ਏਦਾਂ ਦਾ ਟਰੈਕਟਰ ਦਿੱਤਾ ਸੀਗਾ ਭੋਲਾ ਬਾਈ ਨਾ 735 ਤੇ ਕੰਮ ਕਰਦਾ ਕਰਦਾ ਹੁਣ ਐਸਰ ਦਾ ਕੰਮ ਵੀ ਕਰਨ ਲੱਗ ਗਿਆ ਪਿਛਲੀ ਵੀਡੀਓ ਤੁਸੀਂ ਦੇਖਿਆ ਹੋਣਾ ਭੋਲੇ ਬਾਈ ਤੋਂ ਆਪਾਂ ਲਿਖਿਆ ਸੀ ਨਾ ਕਿ 735 ਆਹ ਬਾਈ ਤੋਂ ਟਰੈਕਟਰ ਲਿਓ ਤੇ ਲਿਆਇਆ ਹੁਣ ਐਸਰ ਟਰੈਕਟਰ ਇਹ ਭੋਲੇ ਕਿਵੇਂ ਲਿਆਇਆ ਇਹ ਬਸ ਸੌਂਕ ਜੀ ਜਾ ਗਿਆ ਤੁਮਾਂ ਕੋਲ ਖੜੇ ਖੜੇ ਲੈ ਲਈਏ ਐਸਾ ਸੌਂਕ ਜਾ ਗਿਆ ਹੈ ਭੋਲੇ ਬਾਈ ਨੂੰ ਟਰੈਕਟਰ ਦਾ ਸੌਂਕ ਜਾ ਗਿਆ ਲਓ ਬਾਈ ਅੱਗੇ ਜੀ ਪ੍ਰਧਾਨ ਬਾਈ ਕੋਲੇ ਸਤਿ ਸ਼੍ਰੀ ਅਕਾਲ ਬਾਈ ਜੀ ਸਤਿ ਸ਼੍ਰੀ ਅਕਾਲ ਜੀ ਹੋਰ ਠੀਕ ਹੋ ਜੀ ਠੀਕ ਠਾਕ ਜੀ ਕੰਮ ਵਧੀਆ ਚੱਲ ਰਿਹਾ ਵਧੀਆ ਵਧੀਆ ਬਹੁਤ ਜੀ ਠੀਕ ਆ ਤੇ ਅੱਜ ਕਿੰਨੇ ਟਰੈਕਟਰ ਲੈ ਗਿਆ ਟਰੈਕਟਰ ਆਪਣੇ ਕੋਲ ਤਿੰਨ ਨੇ ਠੀਕ ਹੈ ਤੇ ਪਹਿਲੇ ਟਰੈਕਟਰ ਬਾਰੇ ਗੱਲਬਾਤ ਕਰ ਲਾਂਗੇ ਨਿਊ ਹਾਲੈਂਡ ਹੈ ਨਿਊ ਹਾਲੈਂਡ ਇਹ ਆ ਗਿਆ ਪਲੱਸ ਚ ਇੱਕ ਸੁਪਰ ਚ ਵੀ ਹੁੰਦੇ ਨੇ ਜੀ ਹਾਂ ਇਹ ਪਲੱਸ ਦੀ ਮਾਰਕੀਟ ਵੱਧ ਆ ਬਾਈ ਪਲੱਸ ਦੀ ਵੱਧ ਮਾਰਕੀਟ ਆ ਹਾਂ 3630 ਤੇ ਕੀ ਕੰਡੀਸ਼ਨ ਹੈ ਜੀ 2006 ਮਾਡਲ ਆ ਬਾਈ ਜੀ ਹਾਂਜੀ 3,65,000 ਰੁਪਏ ਕੀਮਤ ਆ ਮਨੇ ਕੋਲ ਕਲਰ ਲੈਣ ਲਈ ਵੀਰੇ ਇਹਦਾ ਸ਼ੌਂਕ ਨਹੀਂ ਲਵਾਈ ਬਈ ਹਾਂ ਕੋਈ ਮਗਰਾਟ ਵਿੱਚੋਂ ਦਿਖਾ ਸਕਦਾ ਵਿੱਚੋਂ ਕੋਈ ਕੋਈ ਹੋਣੀ ਮਗਰਾਟ ਵਿੱਚੋਂ ਵੀ ਦੇਖ ਸਕਦੇ ਹੋ ਕੰਡੀਸ਼ਨ ਵਿੱਚ ਓਕੇ ਨੇ ਮਗਰਾਟ ਕੋਈ ਸਾਫ ਸੁਥਰੇ ਮਗਰਾਟ ਨੇਗੇ ਤੇ ਬਾਕੀ ਤੁਹਾਨੂੰ ਰੇਟ ਦੱਸ ਦਿੱਤਾਗਾ ਤੇ 6 ਮਾਲਾ ਤੇ ਰੇਟ ਕੀ ਰੱਖਿਆ ਬਈ ਰੇਟ ਰੱਖਿਆ 3,65,000 ਰੁਪਏ 3,65,000 ਰੁਪਏ ਮਗਰੇ ਦਾ ਸੀਟ ਦੇ ਮੂਰਲੇ ਗੁੜੀਅਰ ਦੇ ਆ ਮੂਰਲੇ ਗੁੜੀਅਰ ਦੇ ਕੰਡੀਸ਼ਨ ਵਿੱਚ ਤਾਂ ਠੀਕ ਆ ਨਾ ਪੂਰਾ ਵਧੀਆ ਬਾਈ ਕੋਈ ਐਂ ਜਣ ਕੇ ਤੇ ਪੱਕਾ ਰੇਟ ਰਗਾ ਠੀਕ ਆ ਤੇ ਆ ਜੋ ਅਗਲਾ ਰੇਟ ਦਿਖਾ ਦਿੰਦੇ ਮੈਸੀ ਆ ਬਈ ਮੈਸੀ ਇਹ ਜ਼ਿਆਦਾਤਰ ਬਈ ਛੋਟੇ ਜਿਹੇ ਨਹੀਂ ਹੁੰਦੇ ਨਾ ਇਹ ਤਾਂ ਬਾਈ ਜਾਂ ਤਾਂ ਸ਼ੌਂਕ ਹੀ ਆ ਜਾਂ ਪਹਿਲਾਂ ਆਲੂ ਆਲੂ ਵਾਲੇ ਲੈਂਦੇ ਹੁੰਦੇ ਸੀ ਹੁਣ ਤਾਂ ਮੰਨ ਲਓ ਸ਼ੌਂਕ ਹੀ ਹੋ ਗਿਆ ਮਸ਼ੀਨ ਨਾਲ ਵੱਡੀਆਂ ਹੋ ਗਈਆਂ ਇਹਨਾਂ ਦੇ ਵਸਦਾ ਰੋਗ ਨਹੀਂ ਆਲੂ ਵਾਲੇ ਕਾਹ ਤੋਂ ਲੈਣੋਂ ਹਟ ਗਏ ਆਲੂ ਇੱਕ ਟਾਈ ਕਟੂ ਨੂੰ ਉਹਦੇ ਇੱਕ ਖਰਚੇ ਨੂੰ ਘਟਾਓ ਠੀਕ ਆ ਤੇ ਮੰਨ ਜੇ ਪੈਰ ਤੇ ਕਟਾਈ ਵੇਟ ਵੀ ਹਲਕਾ ਹੀ ਹੁੰਦਾ ਨਾ ਇਹਦਾ ਜੀ ਹਾਂ ਇਹਦਾ ਮੋਡੀਫਾਈ ਕਰਿਆ ਬਾਈ ਵੈਸੇ ਬਸ ਕੇ ਚੰਗਾ ਖੜਾਉਣ ਨੂੰ ਜਿਵੇਂ ਮੌਲਾ ਮੌਲਾ ਵਿੱਚ ਆਮ ਖੜੇ ਨੇ ਠੀਕ ਆ ਸਮਾਈ ਸਮੂਈ ਵਧੀਆ ਕਰ ਵਧੀਆ ਰੇਟ ਦਾ ਟਾਇਰ ਚਾਰੇ ਨਵੇਂ ਨੇ ਬਾਈ ਚਾਰੇ ਟਾਇਰ ਵੀ 80 ਮਾਡਲ ਆ 80 ਮਾਡਲ ਆਗਾ ਛੋਟਾ ਜਿਹਾ ਟਰੈਕਟਰ ਆਗਾ ਜਿਵੇਂ ਕਹਦੀ ਬਾਈ ਜੇ ਕਿਸੇ ਨੇ ਸ਼ੌਂਕ ਨਹੀਂ ਲੈਣਾ ਨਾ ਤਾਂ ਇੱਕ ਵਾਰੀ ਕਾਲ ਜ਼ਰੂਰ ਕਰਿਓ ਕੰਮ ਨੂੰ ਵੀ ਕੋਈ ਕੋਈ ਨਹੀਂ ਕਹਿੰਦਾ ਛੋਟ ਕੰਮ ਨੂੰ ਜੇ ਮਰਜ਼ੀ ਠੀਕ ਆ ਤੇ ਬਾਗਾਂ ਬੁੱਗਾਂ 'ਚ ਵੀ ਵਾਵਾ ਚੱਲਦੇ ਸੀ ਹਾਂ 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 ਜਿਵੇਂ ਅੰਬਾਂ ਦੀ ਖੇਤੀ ਖੂਤੀ ਕਰਨ ਵਗੈਰਾ ਸੈਲਫ ਸਟਾਰਟ ਸੈਲਫ ਸਟਾਰਟ ਹੈ ਠੀਕ ਆ ਬਾਈ ਸੈਲਫ ਸਟਾਰਟ ਆ ਵਧੀਆ ਕੰਡੀਸ਼ਨ ਦਾਗਾ ਮਾਡਲ 88 ਮੁੱਲ 1,60,000 ਰੁਪਏ ਕਰਦੇ ਬਾਈ ਠੀਕ ਆ ਬਾਕੀ ਮੌਕੇ ਤੇ ਹੋ ਜੂਗਾ ਬਾਕੀ ਮੌਕੇ ਤੇ ਹੋ ਜੂਗਾ ਕੈਂਟ ਲਾ ਦੇਣਾ ਬਾਈ ਹਾਂ ਪੂਰਾ ਪੂਰਾ ਵਧੀਆ ਬਾਈ ਵਧੀਆ ਤਿਆਰ ਕਰਿਆ ਕਿਸਾ 73 ਹੈ ਬਾਈ ਕੈਂਟ ਉਹ ਕੋਈ ਰਿਪੋਰਟ ਆ ਜਿਵੇਂ ਕਹ ਦਈਏ ਬਾਕੀ ਜੇ ਲੈ ਗਏ ਨਾ ਕਹੋਗੇ ਯਾਦ ਰੱਖੋਗੇ ਬਾਈ ਪ੍ਰਧਾਨ ਨੂੰ ਵੀ ਕਿ ਐਦਾਂ ਦਾ ਟਰੈਕਟਰ ਦਿੱਤਾ ਸੀਗਾ ਦੇਖੋ ਪੁਰਾਣੀ ਕੰਡੀਸ਼ਨ ਦਾ ਟਰੈਕਟਰ ਹੈਗਾ ਜਮਾਇਣ ਹਲਕਾ ਜਿਹਾ ਟਰੈਕਟਰ ਆ ਬਾਈ ਠੀਕ ਹੈ ਤੇ ਆ ਜਾਓ ਅਗਲੇ ਟਰੈਕਟਰ ਬਾਰੇ ਗੱਲਬਾਤ ਕਰ ਦਿਆਂਗੇ ਤੇ ਅੱਗੇ ਹੈਗਾ 724 ਬਾਈ PV23 ਪੰਜਾਬ ਨੰਬਰ ਹੀ ਨੇ ਪੰਜਾਬ ਨੰਬਰ ਬਾਈ ਆਪਾਂ ਪੰਜਾਬ ਨੰਬਰ ਹੀ ਰੇਟ ਪੰਜਾਬ ਨੰਬਰ ਹੀ ਲੰਗੇਗੇ ਟਾਇਰ ਨਵੇਂ ਆ ਟਾਇਰ ਨਵੇਂ ਆਗੇ 100 ਦੇ 100 ਹਾਂ 100 ਤੋਂ ਲਾ ਲਓ 98 ਕਿ ਲਾ ਲਓ ਤੇ 99 ਮਾਡਲ ਆ 99 ਮਾਡਲ ਆ 1.5 ਲੱਖ ਰੁਪਏ ਰੇਟ ਕਰਦੇ ਮੰਡੀ ਦਾ ਬਾਕੀ ਮੌਕੇ ਤੇ ਹੋ ਜੂ 40,000 ਦਾ ਰੇਟ ਸਾਫ ਨਹੀਂ ਪਿਆ ਬਾਈ ਜਿਹੜਾ ਸਾਫ ਆ ਬਾਈ ਸ਼ੋ ਬਾਈ ਜੀ ਹਲਕੀ ਤਿਆਰ ਕਰਾਈ ਵੀ ਆ ਮਾੜੀ ਜਰ ਸੀ ਬਾਕੀ ਸਾਲੂ ਬਾਡੀ ਲੈਣਾ ਰੈਜਨਲ ਹੀ ਆ ਬਾਕੀ ਰੀਜਨਲ ਆ ਹੈ ਹਾਂ ਸੈਲਫ ਸਟਾਰਟ ਵੱਡੀ ਬੈਟਰੀ ਜਮਾ ਗਾਰੰਟੀ ਵਾਲੀ ਬੈਟਰੀ ਆ ਠੀਕ ਆ ਇੰਜਨ ਪੱਖੋ ਠੀਕ ਆ ਜੀ ਮਾਹ ਜਮਾ ਕੋਈ ਬਲੋ ਨਹੀਂ ਬਾਈ ਕੋਈ ਹੋਰ ਨਹੀਂ ਕਿਸੇ ਪਾਸੋਂ ਵੀ ਚਲਾਈ ਦਾ ਪੂਰਾ ਘੰਟਾਗਾ ਚਲਾਈ ਦਾ ਵੀ ਪੂਰਾ ਘੰਟਾਗਾ 724 ਤੇ ਇੱਕ ਬਈ ਨਾ ਜਿਵੇਂ ਕਹਦੀ ਹੈ 744 ਦੀ ਬਾਲੀ ਮੰਗਾ 744 ਬਾਈ ਜੀ ਉਹ 855 ਦੇ ਨਾਲ ਮੇਲ ਖਾ ਜਾਂਦਾਗਾ ਉਹ ਚੀਜ਼ ਚੱਲਦਾ ਡਬਲ ਕਲੱਚ ਆ ਜਾਂਦਾਗਾ ਠੀਕ ਹੈ ਜੀ ਇਹ ਜੀ ਦਾ ਵਰਕ ਇਹ ਟਰਾਲੀ ਨੂੰ ਜਾਂ ਛੋਟੇ ਆਮ ਕੰਮ ਨੂੰ ਵੱਡੇ ਟਾਈਟਾਂ ਨਾਲ ਰੱਖਿਆ ਕੋਈ ਰੇਰ ਪਟੋਣ ਨੂੰ ਜਾਂ ਕੋਈ ਜਿਵੇਂ ਹੁਣ ਜੀਰੀ ਲਾਉਣ ਲੱਗਦੇ ਆ ਭਈਏ ਲੈ ਕੇ ਜਾਣੇ ਨੇ ਹੋਰ ਕੰਮ ਕਰਨ ਖਰਚਾ ਘਟਾਗਾ ਠੀਕ ਆ 724 ਦਾ ਜਿਵੇਂ ਕਹ ਦਈਏ ਜਿਵੇਂ ਆਪਾਂ ਮੋਟਰਸਾਈਕਲ ਦਾ ਖਰਚਾ ਬਈ ਦਾ ਪਲਟੀਨੇ ਦਾ ਨਾਲ ਲੈਣਗੇ ਪਲਟੀਨੇ ਦੇ ਉਹਨੂੰ ਮੇਲ ਖਾਂਦਾਗਾ ਠੀਕ ਆ ਚਲਾਈ ਦਾ ਚੰਗਾਗਾ ਠੀਕ ਆ ਬਈ ਰੇਟ ਵੀ ਜਾਇਜ਼ ਹੈ ਹਾਂ ਬਾਕੀ ਮਾਣੇ ਮੌਕੇ ਤੋਂ ਦੱਸਾਂ ਵੀ 40,000 ਦੇ ਦੇਵਾਂਗੇ ਬਾਕੀ ਕੋਈ ਨਹੀਂ ਆਇਆ ਬੰਦਾ ਮਾਨਤਾ ਕਰ ਦੇ 40 ਤੇ ਆ ਗਿਆ ਠੀਕ ਆ ਬਾਈ ਬਾਕੀ
ਅੱਜਕਲ ਬਹੁਤ ਘੱਟ ਖਰਚੇ ਚੱਲ ਰਹੇ ਨੇ। ਤੇ ਨੰਬਰ ਬੋਲ ਦੋ ਬਾਈ ਜੀ ਆਪਣਾ। 98553 1850 ਇੱਕ ਵਾਰੀ ਹੋਰ ਬੋਲੋ ਜੀ। 98553 1850 ਠੀਕ ਹੈ ਬਾਈ ਜੀ, ਧੰਨਵਾਦ ਜੀ। ਤੇ ਬਾਈ ਜੀ ਜੇ ਟਰੈਕਟਰ ਵਧੀਆ ਲੱਗੇ ਨੇ ਲਾਈਕ ਕਮੈਂਟ ਪ੍ਰਧਾਨ ਬਾਈ ਲਈ ਇੱਕ ਵਾਰੀ ਜ਼ਰੂਰ ਕਰ ਦਿਓ। ਮਿਲਦੇ ਹਾਂ ਅਗਲੇ ਬਾਈ ਨਾਲ, ਧੰਨਵਾਦ। ਲਓ ਬਾਈ ਆਏ ਆਪਾਂ ਹੁਣ ਭੋਲੇ ਬਾਈ ਕੋਲੇ। ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਹੋ ਜੀ? ਠੀਕ ਠਾਕ ਵੀਰੇ। ਕਿਵੇਂ ਚੱਲ ਰਿਹਾ ਫਿਰ ਕੰਮ? ਵਧੀਆ ਚੱਲ ਰਿਹਾ ਜੀ। ਗਰਮੀ ਵਾਲੀ ਆ ਨਾ? ਹਾਂਜੀ, ਗਰਮੀ ਤਾਂ ਬਹੁਤ ਜ਼ਿਆਦਾ ਹੈ। ਠੀਕ ਹੈ, ਸੀਜ਼ਨ ਚੱਲ ਪਿਆ ਹੋਣਾ। ਹਾਂ, ਖੜਵਿਆ ਵੀ ਜਾਂਦਾ ਹੁਣ। ਅੱਜ 735 ਕਿੰਨੇ ਲੈ ਕੇ ਆਏ? 735 ਦੋ ਜੀ। ਅੱਛਾ, ਦੋ ਹੀ ਟਰੈਕਟਰ ਲੈ ਕੇ? ਦੋ ਟਰੈਕਟਰ ਹੀ ਲੈ ਕੇ? ਨਾ, ਚਾਰ ਲੈ ਕੇ। ਚਾਰ ਲੈ ਕੇ? ਹਾਂਜੀ। ਠੀਕ ਹੈ, 2735 ਬੈਗੇ? 2735 ਕਰਸੋ। ਹਾਂਜੀ, ਉਹ ਬੈਗੇ ਸੀ ਨਵੇਂ ਜਣੇ ਉਹ ਕਰੇ ਨੇ। ਠੀਕ ਆ। ਹਾਂਜੀ, ਪਹਿਲਾਂ ਕਿਹੜਾ ਟਰੈਕਟਰ ਦਿਖਾਉਂਗੇ? ਆਹ ਦਿਖਾਏਗਾ। ਹਾਂ, ਪਹਿਲਾਂ ਇਹੀ ਦੇਖੋ, ਇਹ ਨਵੀਂ ਵਰਾਇਟੀ ਆ ਨਾ। ਆਹ ਬੰਦਾ ਬਾਈ ਦੇਖੋ, ਭੋਲਾ ਬਾਈ ਨਾ 735 ਤੇ ਕੰਮ ਕਰਦਾ ਕਰਦਾ ਹੁਣ ਐਸਰ ਦਾ ਕੰਮ ਵੀ ਕਰਨ ਲੱਗ ਗਿਆ। ਪਿਛਲੀ ਵੀਡੀਓ 'ਚ ਤੁਸੀਂ ਦੇਖਿਆ ਹੋਣਾ, ਭੋਲੇ ਬਾਈ ਤੋਂ ਆਪਾਂ ਲਿਖਿਆ ਸੀ ਨਾ ਕਿ 735 ਆਹ ਬਾਈ ਤੋਂ ਟਰੈਕਟਰ ਲਿਓ, ਅਤੇ ਇਹ ਲਿਆਇਆ ਹੁਣ ਐਸਰ ਟਰੈਕਟਰ। ਇਹ ਭੋਲੇ ਕਿਵੇਂ ਲਿਆਇਆ? ਇਹ ਬਸ ਸੌਂਕ ਜਿਹਾ ਗਿਆ, ਤੁਹਾਡੇ ਕੋਲ ਖੜੇ ਖੜੇ ਲੈ ਲਈਏ। ਐਸਾ ਸੌਂਕ ਜਾ ਗਿਆ ਹੈ ਭੋਲੇ ਬਾਈ ਨੂੰ ਟਰੈਕਟਰ ਦਾ ਸੌਂਕ ਜਾ ਗਿਆ। ਅਤੇ ਕਿੰਨੇ ਮਾਡਲ ਆ ਭੋਲੇ? ਇਹ 87 ਮਾਡਲ। 86 ਮਾਡਲ ਹੈਗਾ, ਅਤੇ ਰੇਟ ਵੀ ਨਹੀਂ ਰੱਖਦਾ? ਬਸ ਰੇਟ ਵੀ ਉਨੀ ਕਰਤਾ, ਦੋਨੇ ਸੇਮ ਸੇਮ ਕਰਤੇ। 86 ਮਾਡਲ ਅਤੇ 86,000 ਰੁਪਇਆ। ਇਕੱਲਾ 86,000? ਹਾਂਜੀ, ਇਕੱਲਾ 86,000। ਜਿਵੇਂ ਕਹਿ ਦਈਏ ਤੁਲਮੇ ਵਾਲਾ ਕੰਮ ਹੀ ਕਰਤਾ, ਇਕੱਲੇ 86,000 ਦਾ ਟਰੈਕਟਰ ਦੇਤਾ ਬਾਈ ਨੇ, ਐਸਾ ਟਰੈਕਟਰ। ਡਿਸਟ੍ਰੀਬਿਊਟਰ ਲੱਗਿਆ ਵਾ? ਡਿਸਟ੍ਰੀਬਿਊਟਰ ਲੱਗਿਆ ਹੋਇਆ। ਹਾਂ, ਨਾਲ ਬੈਟਰੀ ਵੀ ਆ, ਅਲਟੀਨੇਟਰ ਵੀ ਆ, ਡਿਸਟ੍ਰੀਬਿਊਟਰ ਵੀ ਲੱਗਿਆ ਹੋਇਆ, ਸੈਲਫ ਵੀ ਜਗਦਾ। ਹਾਂ, ਸੈਲਫ ਨਾ, ਸੈਲਫ ਨਹੀਂ ਜਗਦਾ, ਦੂਜਾ ਪੰਪ ਲੱਗਿਆ ਮੂਹਰੇ। ਅੱਛਾ, ਪੰਪ ਲੱਗਿਆ ਹੋਇਆ? ਹਾਂ, ਇੱਧਰ ਦੇਖ ਲਓ, ਦਿਖਾ ਦਈਏ ਪੰਪ ਵੀ, ਦਿਖਾ ਦਈਏ ਆਪਾਂ। ਇੱਧਰ ਥੱਲੇ ਦੀ ਪੰਪ ਵੀ ਲੱਗਿਆ ਵਾ, ਪੰਪ ਵੀ ਲੱਗਿਆ ਹੋਇਆ, ਉਧਰ ਡਿਸਟ੍ਰੀਬਿਊਟਰ ਲੱਗਿਆ ਵਾ, ਅਲਟੀਨੇਟਰ ਸਾਰਾ ਲੱਗਿਆ ਵਾ। ਮੰਨ ਕੇ ਚੱਲੋ ਸਾਰੀਆਂ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਬਰਤਨ ਵਾਲੀਆਂ ਨੇ ਨਾ। ਹਾਂਜੀ ਹਾਂ, ਠੀਕ ਆ, ਵਧੀਆ ਕੰਡੀਸ਼ਨ ਦਾ ਰੈਕਟਰ ਦਾ ਕੋਈ ਇਹੋ ਜਿਹਾ ਨਹੀਂ ਹੈ। ਲਾਈਟਾਂ ਲੂਟਾਂ ਦਾ ਵੀ ਓਕੇ ਹੈਗਾ, ਤੇ ਕੰਡੀਸ਼ਨ ਵਜੋਂ ਵੀ ਓਕੇ ਹੈਗਾ ਨਾ, ਜਿੰਨਾ ਕੁ ਬਜਟ ਹੈਗਾ, ਠੀਕ ਆ, ਉਹੋ ਜਿਹੀ ਕੰਡੀਸ਼ਨ ਨਾਲ ਵਧੀਆ ਹੈਗਾ। ਹਾਂਜੀ ਹਾਂ, ਬਸ ਠੀਕ ਆ, ਤੇ 86,000 ਰੁਪਇਆ ਰੇਟ ਹੈਗਾ, ਤੇ ਬਾਕੀ ਭੋਲੇ ਬਾਈ ਨਾਲ ਗੱਲ ਕਰਕੇ ਹੋਰ ਵੀ ਲੈਸ ਕਰਾ ਸਕਦੇ ਹੋਗੇ, ਠੀਕ ਆ। ਅਤੇ ਅਜੋ ਅਗਲੇ ਟਰੈਕਟਰ ਬਾਰੇ ਗੱਲਬਾਤ ਕਰ ਦਿਆਂਗੇ। 735 ਜਿਹੜੇ ਟਰੈਕਟਰਾਂ ਦੇ ਭੋਲਾ ਕੰਮ ਕਰਦਾ ਲੈ ਆਇਆ ਸੀ, ਭੋਲਾ ਉਹੀ ਟਰੈਕਟਰ ਹੈ? ਹਾਂਜੀ ਹਾਂ। ਅਤੇ ਕਿੰਨਾ ਮਾਡਲ ਆ ਭੋਲੇ? ਇਹ 97 ਮਾਡਲ ਜੀ। 97 ਮਾਡਲ ਹੈਗਾ, ਅਤੇ ਟਾਇਰਾਂ ਦੀ ਕੰਡੀਸ਼ਨ ਕੀ ਆ? ਟਾਇਰ ਨਵੇਂ ਆ, ਬਸੋ ਨਵੇਂ ਟਾਇਰ। ਹਾਂ, ਬਹੁਤ ਵਧੀਆ ਟਾਇਰ ਨੇ। ਨਵੇਂ ਟਾਇਰ ਨੇਗੇ, ਕੰਡੀਸ਼ਨ ਦਾ ਓਕੇ ਹੈਗਾ, ਅਤੇ ਕੋਈ ਪਿੰਡ ਸ਼ਿੰਡ? ਨਹੀਂ ਨਹੀਂ, ਬਸ ਸਾਰਾ ਓਰੀਜਨਲ, ਸਾਰਾ ਓਰੀਜਨਲ ਟਰੈਕਟਰ ਹੈਗਾ, 97 ਮਾਡਲ ਆ। ਅਤੇ ਰੇਟ ਕੀ ਆ ਭੋਲੇ ਦਾ? ਇਹਦਾ ਮੰਗਦੇ 1,60,000 ਰੁਪਏ ਵੀ। 1,60,000 ਰੁਪਇਆ ਰੇਟ ਹੈਗਾ, PV28 ਪੰਜਾਬ ਨੰਬਰ ਆ। ਜਿੰਨੇ ਟਰੈਕਟਰ ਹੁੰਦੇ ਪੰਜਾਬ ਨੰਬਰ ਹੀ ਹੁੰਦੇ ਭੋਲੇ ਆਪਣੇ? ਹਾਂ, ਵਿੱਚ ਇੱਕ ਅੱਧਾ ਆ ਵੀ ਜਾਂਦਾ ਹਰਿਆਣਾ ਨੰਬਰ ਵੀ, ਇੱਕ ਅੱਧਾ ਆ ਜਾਂਦਾ, ਕੋਈ ਆ ਜਾਂਦਾ, ਕੋਈ ਆ ਹੀ ਜਾਂਦਾ ਜੀ। ਅਤੇ ਸਭ ਸੂਲ ਵਜੋ ਵੀ ਓਕੇ, ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਆ। ਅਤੇ ਬਾਕੀ ਤਾਂ ਕਹਿੰਦੇ ਲੋੜ ਹੀ ਨਹੀਂ ਹੈਗੀ, ਕੰਡੀਸ਼ਨ ਵਜੋ ਓਕੇ ਹੈਗਾ। ਅਤੇ ਗਰੰਟੀ ਕੀ ਆ ਭੋਲੇ? ਗਰੰਟੀ ਫੁੱਲ ਆ ਵੀਰੇ, ਫੁੱਲ। ਹਾਂ ਹਾਂ, ਗਰੰਟੀ ਗਰੁੰਟੀ ਤਾਂ ਫੇਰ ਹੀ ਵੇਚਣੇ ਨਾ ਆਪਾਂ, ਹੋਰ ਕੰਮ ਕਰਨਾ ਕਹੀ ਨਹੀਂ ਹੈਗਾ, ਬਸ ਆਹੀ ਨਹੀਂ, ਕੱਲ ਨੂੰ ਲਾਂਭਾ ਨਾ ਆਵੇ। ਲਾਂਭਾ ਨਹੀਂ ਆਉਂਦਾ ਜੀ। ਠੀਕ ਆ, ਲਾਂਭਾ ਨਾ ਆਵੇ। ਅੰਮ੍ਰਿਤਸਰ ਵਾਲੇ ਵੀ ਦੋ ਟਰੈਕਟਰ ਲਈ ਗਏ ਬਾਈ। ਅੰਮ੍ਰਿਤਸਰ ਵਾਲੇ ਵੀ ਕਹਿੰਦਾ ਦੋ ਟਰੈਕਟਰ ਲੈ ਗਏ, ਭੁੱਲਾ ਕਹਿੰਦਾ ਫਾਇਦਾ ਹੁੰਦਾ ਗਾ ਜਿਵੇਂ ਕਰੀਏ। ਤੇ ਫਿਰ ਉਹਨਾਂ ਦਾ ਫੋਨ ਆਇਆ, ਭੁੱਲੇ ਕੁਛ ਕਹਿ ਨਹੀਂ ਹੈਗਾ ਹਾਈ? ਅੰਮ੍ਰਿਤਸਰ ਵਾਲੇ ਕੀ ਕਹਿੰਦੇ? ਵਧੀਆ ਟਰੈਕਟਰ ਨਹੀਂ, ਕਹਿੰਦੇ ਬਹੁਤ ਵਧੀਆ ਵੀਰੇ, ਦੁਬਾਰੇ ਉਹਦਾ ਵਿਚਾਰੇ ਰੋਜ਼ ਫੋਨ ਲਾਉਂਦੇ ਨੇ, ਕਹਿੰਦੇ ਬਹੁਤ ਵਧੀਆ ਟਰੈਕਟਰ। ਠੀਕ ਆ, ਓਕੇ ਦੀ ਰਿਪੋਰਟ ਆ ਜਿਵੇਂ ਕਰੀਏ। ਤੇ ਅੱਗੇ ਹੈਗਾ ਸਵਰਾਜ ਟਰੈਕਟਰ, 735, ਤੇ 93 ਮਾਡਲ ਹੈ ਭੁੱਲੇ? ਹਾਂਜੀ, 93 ਮਾਡਲ ਆ ਜੀ। 93 ਮਾਡਲ ਆ, ਟਾਇਰਾਂ ਟੂਰਾਂ ਦੀ ਕੰਡੀਸ਼ਨ ਆ? ਪੂਰੀ ਵਧੀਆ ਜੀ, ਹੈਗੇ ਅੱਧੇ ਟਾਇਰ ਮੰਨ ਕੇ ਚੱਲ ਪਓ, ਅੱਧੇ ਟਾਇਰ 60 ਕੁ ਪੈਸੇ ਹੈਗੇ ਨੇ ਤਕਰੀਬਨ। ਹਾਂ ਹੈਗੇ, ਡਿਸਟ੍ਰੀਬਿਊਟਰ ਲੱਗਿਆ ਹੋਇਆ ਹੈ ਨਾ? ਨਹੀਂ, ਇਹਦੇ ਨਹੀਂ, ਉਹਨਾਂ ਦੇ ਹੈਗਾ ਜੀ। ਉਹਨਾਂ ਦੇ ਹੈਗਾ? ਠੀਕ ਆ, ਉਹਨਾਂ ਦੇ ਹੈਗਾ ਗਾ ਡਿਸਟ੍ਰੀਬਿਊਟਰ ਬਾਈ ਜੀ, ਇਸਰ ਦੇ ਨਹੀਂ ਹੈਗਾ। ਤੇ ਕੰਡੀਸ਼ਨ ਵਜੋਂ ਓਕੇ ਹੈ ਨਾ ਭੋਲੇ? ਹਾਂ ਜੀ, ਹਾਂ ਪੂਰਾ ਉਹ। ਤੇ ਰੇਟ ਕੀ ਰੱਖਿਆ ਦਾ ਭੋਲੇ? ਇਹਦਾ 1,40,000 ਰੁਪਇਆ ਜੀ। ਜਾਇਜ਼ ਆ? ਹਾਂਜੀ ਹਾਂਜੀ, ਜਮਾਂ ਜਾਇਜ਼ ਹੈਗਾ, ਬੁਲਟ ਦੇ ਰੇਟ ਦਾ ਹੀ ਹੈਗਾ। ਤੇ ਤੇਲ ਖਰਚਾ ਇਹਦਾ ਕਿੰਨਾ ਕੁ ਹੈਗਾ? ਨਹੀਂ ਤਾਂ ਇੱਥੇ ਬਹੁਤ ਖਰਚਾ ਘੱਟ ਇਹਦਾ, ਪਲਟੀਨ ਵਾਲਾ ਕੰਮ। ਹਾਂ, ਪਲਟੀਨ ਵਾਲਾ ਕੰਮ ਇਹਦਾ ਪਾ ਕੇ ਭੋਲੇ ਜਾਂਦਾ ਜਿਵੇਂ ਕਹਿੰਦੇ। ਹਾਂਜੀ ਹਾਂਜੀ ਹਾਂ, ਬਹੁਤ ਵਧੀਆ। 1,60,000 ਰੁਪਇਆ ਰੇਟ ਮੰਗਿਆ, ਤੇ 855 ਵੀ ਦਿਖਾਉਂਗੇ? ਹਾਂ ਹਾਂ,
855 ਦੇ ਵੀ ਕੰਮ ਕਰਦਾ ਗਾ ਤੇ ਭੋਲਾ ਸਵਰਾਜ ਤੋਂ ਹੁਣ ਵੀਡੀਓ ਦੇ ਸਾਹਮਣੇ ਅੱਗੇ ਅੱਗੇ ਵਧਾਉਣ ਲੱਗ ਗਿਆ ਕੰਮ ਕੋਲ। ਹਾਂਜੀ ਹਾਂ, 735 ਹਜੇ ਆਪਣਾ ਤਿਆਰ ਵੀ ਹੋ ਰਿਹਾ, 100 ਹੋਰ ਤਿਆਰ ਹੋ ਰਿਹਾ। ਤਿਆਰ ਹੋ ਰਿਹਾ ਜੀ ਉੱਥੇ ਤੇ ਉਹ ਕਿੰਨੇ ਮਾਡਲ ਹੈਗਾ? ਉਹ 96 ਮਾਡਲ ਹੈ ਵੀਰੇ, 96 ਮਾਡਲ। ਹਾਂ, ਟਾਇਰ ਉਹਦੇ ਵੀ ਬਿਲਕੁਲ ਨਵੇਂ ਨੇ, ਉਹਦੇ ਵੀ ਨਵੇਂ ਨੇਗੇ। ਚੱਲ ਆਪਾਂ ਟਰੈਕਟਰ ਬਾਰੇ ਕੀ ਮਾਡਲ ਹੈ ਭੋਲੇ ਦਾ? ਇਹ 7 ਮਾਡਲ ਹੈ ਵੀਰੇ, 7 ਮਾਡਲ ਆ। ਟਾਇਰ ਹੈਗੇ ਨੇਗੇ, ਟਾਇਰ ਹੈਗੇ ਨੇ 80-85 ਪੈਸੇ ਨਾ? 85 ਪੈਸੇ ਮੰਨ ਕੇ ਚੱਲੋ। ਹਾਂ, 85 ਪੈਸੇ ਆਲੇ ਵੀ ਬਈ ਵਧੀਆ ਨਵੇਂ ਪਏ ਨੇਗੇ, ਕੰਡੀਸ਼ਨ ਵਜੋਂ ਵੀ ਸਾਫ ਸੁਥਰਾ ਗਾ ਨਾ। ਹਾਂਜੀ ਹਾਂ, ਬਹੁਤ ਵਧੀਆ। ਤੇ ਬਾਕੀ ਕੰਡੀਸ਼ਨ ਦਾ ਸਰ ਓਕੇ ਲੈ ਕੇ ਆਉਂਦਾ ਭੋਲਾ? ਤੇ ਲੋਕਲ ਨੰਬਰ ਆ? ਹਾਂਜੀ ਹਾਂ, ਬਰਨਾਲੇ ਦਾ ਨੰਬਰ ਆ ਲੋਕਲ ਜੀ। ਬਰਨਾਲੇ ਦਾ ਨੰਬਰ ਆ, PV19। ਤੇ ਰੇਟ ਕੀ ਰੱਖਿਆ ਭੋਲੇ ਦਾ? ਇਹਦਾ ਲੱਖ 3,35,000 ਰੁਪਇਆ। 3,35,000 ਰੁਪਇਆ, ਠੀਕ ਆ ਭੋਲੇ। ਤੇ ਨੰਬਰ ਦੱਸ ਦਿਓ ਭੋਲੇ ਬਾਈ ਆਪਣਾ। 98785 0-37-53। ਇੱਕ ਵਾਰੀ ਹੋਰ ਬੋਲ ਦੇ, 98785-0-37-53। ਠੀਕ ਆ ਬਾਈ ਜੀ। ਤੇ ਜਿਹੜਾ ਤਿਆਰ ਹੋ ਰਿਹਾ ਉਹ ਕਿੱਥੇ ਤੱਕ ਦੇਵਾਂਗੇ? ਉਹ ਵੀ ਦੇਵਾਂਗੇ ਜੀ ਆਪਾਂ 45,000 ਦਾ। ਹਾਂ, ਤੇ ਨਾ ਦੇਵਾਂਗੇ 1,45,000। ਹਾਂਜੀ, ਠੀਕ ਆ। 96 ਮਾਡਲ, 96 ਮਾਡਲ ਜੀ, ਠੀਕ ਆ। ਤੇ ਤਿਆਰ ਹੋ ਰਿਹਾ, ਬਾਕੀ ਟਾਇਰ ਟੂਰ ਲਵਾ ਦੇ ਭੋਲੇ ਬਾਈ ਨੇ। ਹਾਂ, ਟਾਇਰ ਟੂਰ ਬਹੁਤ ਵਧੀਆ। ਤੇ ਉਹ ਟਰੈਕਟਰ ਵੀ ਜੇ ਫੋਟੋਆਂ ਮੰਗਾਉਣੀਆਂ ਤਾਂ ਮੰਗਾ ਸਕਦੇ? ਠੀਕ ਆ ਬਾਈ। ਹਾਂਜੀ ਹਾਂ, ਕੱਲ ਹਾਂਜੀ ਹਾਂ ਮੰਗਾ ਲਾ। ਹਾਂ, ਕਹਿ ਕੇ ਮੰਗਾ ਸਕਦਾ ਬੰਦਾ, ਕੋਈ ਗੱਲ ਨਹੀਂ। ਠੀਕ ਆ ਬਾਈ, ਨੰਬਰ ਬਾਈ ਦਾ ਦੇ ਦਾ। ਤੇ ਧੰਨਵਾਦ ਬਾਈ ਭੋਲੇ। ਧੰਨਵਾਦ।